ਕਿ ਜੇ ਤੁਸੀਂ ਉਮੀਦ ਲਾਈ ਹੋਈ ਆ ਵੀ ਸੈਂਟਰਲ ਬੈਂਕ ਗਵਰਨਰਸ ਇੰਟਰਸਟ ਛੇਤੀ ਘਟਾ ਦੇਣਗੇ, ਫੋਰਗੇਟ ਇਟ। ਜਿਹੜੀ ਫੈਡਰਲ ਗਵਰਨਮੈਂਟ ਸਾਡੀ ਲਿਬਰਲ ਸਰਕਾਰ ਹੈ, ਇਹਨੂੰ 2-3 ਸਾਲ ਪਹਿਲਾਂ ਹੀ ਪਾਲਿਸੀ ਮੇਕਰਸ ਨੇ ਵਾਰਨ ਕਰਤਾ ਸੀ ਵੀ ਜਿਸ ਹਿਸਾਬ ਨਾਲ ਤੁਸੀਂ ਇਮੀਗ੍ਰੈਂਟਸ ਬੁਲਾ ਰਹੇ ਹੈ, ਹਾਊਸਿੰਗ ਕ੍ਰਾਈਸਿਸ ਬਹੁਤ ਜ਼ਬਰਦਸਤ ਹੋਏਗਾ। ਤੁਸੀਂ ਆਪਣੀ ਪ੍ਰੋਬਲਮ ਸਿਟੀਜ਼ 'ਤੇ ਜਿਹੜਾ ਹੈ ਲਾਦੇ ਹੋ। ਸਿਟੀ ਮੇਅਰ ਨੂੰ ਪੁੱਛੋ, ਟੋਰਾਂਟੋ ਮੇਅਰ ਰੋ ਰਹੇ ਨੇ, ਕਹਿੰਦੇ ਫਾਈਨੈਂਸ਼ੀਅਲ ਮੈਸ ਜਿਹੜਾ ਤੁਸੀਂ ਕ੍ਰੀਏਟ ਕੀਤਾ ਹੋਇਆ। ਹਾਂ, ਜਿਹੜੇ ਉਹ ਵਿਚਾਰੇ ਰੈਫਿਊਜੀਜ਼ ਜਿਹੜੇ ਸੜਕਾਂ 'ਤੇ ਸੁੱਤੇ ਪਏ ਹੈ ਜੀ, ਉਹ ਦੈਟ ਇਜ਼ ਦੀ ਪ੍ਰੋਬਲਮ ਆਫ ਦੀ ਫੈਡਰਲ ਗੌਰਮੈਂਟ। ਜਿਹੜੇ ਤੁਸੀਂ ਇਮੀਗ੍ਰੈਂਟ ਲੈ ਕੇ ਆਉਂਦੇ ਆ ਔਰ ਇੱਕ ਸਿਟੀ ਜਾ ਕੇ ਲੱਦ ਦਿੰਦੇ ਆ, ਤੇ ਡੈਫੀਨੇਟਲੀ ਆਈ ਥਿੰਕ ਦੇ ਹੈਵ ਅਨਾਊਂਸਡ, ਦੀ ਫੈਡਰਲ ਗੌਰਮੈਂਟ ਹੈਜ਼ ਅਨਾਊਂਸਡ, ਯਾ ਦੇ ਆਰ ਗੋਇੰਗ ਟੂ ਅਨਾਊਂਸ। ਗੁੱਡ ਮਾਰਨਿੰਗ ਟੋਰਾਂਟੋ, ਤੁਸੀਂ ਸੁਣ ਰਹੇ ਹੋ ਜੀ 9:05 ਹੋ ਗਏ ਨੇ ਤੇ ਹੁਣ ਸਮਾਂ ਸਾਡਾ ਮਾਰਕੀਟ ਅਤੇ ਇਕੋਨਮੀ ਦੀ ਹਾਲਤ ਬਾਰੇ ਅਸੀਂ ਗੱਲਬਾਤ ਕਰੀਏ। ਤੇ ਸੁਰਿੰਦਰਪਾਲ ਜੀ ਸਾਡੇ ਨਾਲ ਆ ਗਏ ਨੇ, ਸਟੂਡੀਓ 'ਚ ਨੇ। ਸੁਰਿੰਦਰਪਾਲ ਜੀ, ਕੀ ਹਾਲ ਚਾਲ ਨੇ ਤੁਹਾਡੇ? ਫਸਟ ਕਲਾਸ ਸ਼ਮੀਲ ਜੀ, ਆਪ ਜੀ ਨੂੰ ਵੀ ਔਰ ਸਾਰੇ ਹੀ ਸਰੋਤਿਆਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਕਾਰ ਔਰ ਆਦਾਬ ਜੀ। ਮਾਰਕੀਟ ਅਪਡੇਟ ਨਾਲ ਸ਼ੁਰੂ ਕਰਦੇ ਹਾਂ। ਅੱਜ ਮਾਰਕੀਟ ਦਾ ਕੀ ਮੂਡ ਹੈ? ਮਾਰਕੀਟ ਦਾ ਮੂਡ ਬੜਾ ਨਰਵਸ ਹੈ ਸਰ। ਅੱਛਾ, ਅੱਜ ਉਹ ਫਸਟ ਡੇ ਹੈ ਸ਼ਮੀਲ ਜੀ, ਜਦੋਂ ਕਿ ਮੋਸਟਲੀ ਕਹਿ ਲਓ ਕਿ ਕੁਆਰਟਰਲੀ ਅਰਨਿੰਗਸ ਆਉਣੀਆਂ ਸ਼ੁਰੂ ਹੋਈਆਂ। ਅੱਜ ਸਵੇਰੇ 3-4 ਅਮਰੀਕਨ ਕੰਪਨੀਜ਼ ਦੀ, ਖਾਸ ਤੌਰ 'ਤੇ ਬੈਂਕਸ ਦੀ, ਸਿਟੀ ਬੈਂਕ, JP Morgan Chase, ਵਾਲਸ ਫਾਰਗੋ, ਇਹ 3 ਮੇਜਰ ਬੈਂਕਸ ਦੀ, ਔਰ ਇਵਨ ਬੈਂਕ ਆਫ ਅਮਰੀਕਾ ਆਲਸੋ, 4 ਬੈਂਕਾਂ ਦੀ ਅਰਨਿੰਗ ਜਿਹੜੀ ਅੱਜ ਆਈ ਆ। ਔਰ ਇਹ ਦਰਸਾਉਂਦੀ ਹੈ ਕਿ ਅਮਰੀਕਨਸ ਜਿਹੜੀ ਇਕਾਨਮੀ ਹੈ ਦੈਟ ਇਜ਼ ਆਲਸੋ ਨਰਵਸ। ਕਿਉਂਕਿ ਜੇ ਤੁਸੀਂ ਦੇਖਦੇ ਹੈ ਕਿ ਚਾਹੇ JP Morgan Chase ਹੈ, ਜਿਹੜਾ ਕਿ ਐਸਟ ਦੇ ਹਿਸਾਬ ਨਾਲ ਸਭ ਤੋਂ ਵੱਡਾ ਅਮਰੀਕਾ ਦਾ ਬੈਂਕ ਹੈਗਾ ਆ, ਉਹਦੀ ਪ੍ਰੋਫਿਟ ਤਾਂ ਵਧਿਆ ਆ, ਪਿਛਲੇ ਸਾਲ ਪ੍ਰੋਫਿਟ ਬਹੁਤ ਵਧਿਆ ਹੈ, ਲੇਕਿਨ ਉਹਦੀ ਜਿਹੜੀ ਗਾਈਡੈਂਸ ਹੈਗੀ ਹੈ ਗੋਇੰਗ ਫੋਰਵਰਡ, they're also expecting there'll be troublesome. Okay. Similarly, Citibank ਦੇ ਤਾਂ ਖੈਰ losses ਨੇ। Citibank ਇੱਕ ਐਸਾ ਬੈਂਕ ਹੈ, ਤੁਹਾਨੂੰ ਪਤਾ ਹੈ ਕਿ 2008 ਦੇ ਅੰਦਰ ਇੱਕ ਵਾਰੀ ਇਹ ਬੈਂਕਰਪਸੀ ਵੀ ਕਰ ਚੁੱਕਿਆ ਆ, ਉਹ ਰੀਸਟਰਕਚਰਿੰਗ ਦੁਆਰਾ ਹੋਈ ਆ, ਔਰ ਉਹ ਬੈਂਕ ਦੇ ਅੰਦਰ ਫਿਰ ਉਹੀ ਪਿਛਲੇ ਸਾਲ ਜਿਹੜਾ ਹੈ ਨੁਕਸਾਨ ਹੋਇਆ, ਉਹੀ ਰੀਸਟਰਕਚਰਿੰਗ ਦੇ losses ਨੇ, ਕਿਉਂਕਿ ਉਹਨੇ ਕੋਈ ਓਰੀਜਨਲ ਬੈਂਕ ਬਾਏ ਕੀਤਾ ਸੀਗਾ। ਹਾਂ, ਇਹ ਬੜੀ ਵੱਡੀ ਨਿਊਜ਼ ਹੈ ਸਵੇਰ ਦੀ ਕਿ Citibank is going to lay off 20,000 people, 20,000 ਬੰਦਿਆਂ ਨੂੰ ਲੇ ਆਫ ਮਿਲਣੀ ਹੈ ਸਰ। ਔਰ ਵਾਲਸ ਫਾਰਗੋ ਦੀ ਠੀਕ ਹੈ ਬੈਟਰ ਅਰਨਿੰਗ ਹੈਗੀ ਆ, ਔਰ ਈਵਨ ਡੈਲਟਾ ਏਅਰਲਾਈਨਸ, ਜੇ ਏਅਰਲਾਈਨਸ ਦੀ ਗੱਲ ਕਰੋ, ਡੈਲਟਾ ਏਅਰਲਾਈਨ ਦੀ ਵੀ ਅਰਨਿੰਗ ਜਿਹੜੀ ਆਈ ਆ। ਹਾਲਾਂਕਿ ਉਹਨਾਂ ਦਾ ਰੈਵਨਿਊ ਜਿਹੜਾ ਹੈ ਪਿਛਲੇ ਜਿਹੜਾ 4th ਕੁਆਰਟਰ 2023 ਹੈਗਾ ਆ, ਅਤੇ 22 ਦੇ ਕੰਪੈਰੀਜ਼ਨ ਡਬਲ ਹੋਇਆ, ਲੇਕਿਨ ਪ੍ਰੋਫਿਟ ਨਹੀਂ ਹੋਇਆ ਸਰ, ਇੰਨਾ ਪ੍ਰੋਫਿਟ ਨਹੀਂ ਹੋਇਆ। ਦ ਰੀਜ਼ਨ ਬੀਂਗ ਕਿ ਕਾਸਟ ਵੱਧ ਗਈਆਂ ਹੈਗੀਆਂ ਇਨਫਲੇਸ਼ਨ ਦੇ ਨਾਲ, ਚਾਹੇ ਕਹਿ ਲਓ ਐਰੋਨੈਟਿਕ ਫਿਊਲ ਹੈ, ਇੰਪਲੋਈਜ਼ ਦੀ ਸੈਲਰੀਜ਼ ਹੈ, ਜਾਂ ਹੋਰ ਚੀਜ਼ਾਂ ਹੈਗੀਆਂ, ਉਹ ਸਾਰੀਆਂ ਚੀਜ਼ਾਂ ਵੱਧ ਗਈਆਂ। ਸੋ ਇਹ ਸਾਰਾ ਕੁਛ ਹਿੱਲਿਆ ਹੋਇਆ, ਸਾਰਾ ਕੁਛ ਹਿੱਲਿਆ ਪਿਆ। ਇਨਫੈਕਟ ਸ਼ਮੀਲ ਜੀ, ਜਿਹੜੀ ਇਹ ਦਸੰਬਰ ਦੀ ਇਨਫਲੇਸ਼ਨ ਰਿਪੋਰਟ ਸੀ ਅਮਰੀਕਾ ਦੀ, ਇਨਫਲੇਸ਼ਨ ਹੈਡ ਗੋਨ ਅਪ ਬਾਈ 0.3%, ਕਿ ਕਿੱਥੇ ਤੇ ਅਸੀਂ ਐਕਸਪੈਕਟ ਕਰਦੇ ਹਾਂ ਵੀ ਇਨਫਲੇਸ਼ਨ ਥੱਲੇ ਜਾਣੀ ਚਾਹੀਦੀ ਆ। ਇਹ ਚੀਜ਼ਾਂ ਦਰਸਾ ਰਹੀਆਂ ਕਿ ਦੇਖੋ, 2 ਚੀਜ਼ਾਂ ਹੋਣਗੀਆਂ, ਜਾਂ ਤਾਂ ਕੁਆਰਟਰਲੀ ਅਰਨਿੰਗ ਵਧੀਆ ਹੋਣੀ ਚਾਹੀਦੀ ਆ। ਹਲੇ ਇਟਸ ਟੂ ਅਰਲੀ ਟੂ ਸੇ ਵੀ ਕਿਸ ਤਰ੍ਹਾਂ ਦੀ ਕੁਆਰਟਰਲੀ ਅਰਨਿੰਗਸ ਬਾਕੀ ਕੰਪਨੀ ਦੀ ਆਊਗੀ। ਇਹ 4 ਕੰਪਨੀ ਦੀ ਅਰਨਿੰਗ ਮੈਂ ਤੁਹਾਨੂੰ ਦੱਸੀ ਅੱਜ ਆਈ ਆ, ਔਰ ਅੱਜ ਪਹਿਲਾ ਦਿਨ ਹੈ ਕਿ ਇਹ ਜਿਹੜਾ ਮਤਲਬ 4th ਕੁਆਰਟਰ ਦੀ ਅਰਨਿੰਗ ਆਈ ਹੈ। ਅਗਲੇ 15-20 ਦਿਨ 'ਚ ਜਿਹੜਾ ਹੈ ਹਾਲਾਤ ਜਿਹੜੇ ਆ ਦਿਸ਼ਾ ਔਰ ਦਸ਼ਾ ਦੱਸਣਗੇ, ਲੇਕਿਨ ਪਹਿਲੀ 4 ਕੰਪਨੀਆਂ ਦੱਸ ਰਹੀਆਂ ਕਿ ਇਟ ਇਜ਼ ਅ ਨਰਵਸ, ਨੰਬਰ 1। ਨੰਬਰ 2, ਕਿ ਜੇ ਤੁਸੀਂ ਉਮੀਦ ਲਾਈ ਹੋਈ ਆ ਵੀ ਸੈਂਟਰਲ ਬੈਂਕ ਗਵਰਨਰਸ ਇੰਟਰਸਟ ਛੇਤੀ ਘਟਾ ਦੇਣਗੇ, ਫੋਰਗੇਟ ਇਟ। ਇੰਟਰਸਟ ਘਟਾਉਣਗੇ, ਬਟ ਡੂ ਨਾਟ ਥਿੰਕ ਅਬਾਊਟ ਦਿਸ ਥਿੰਗ ਇਨ ਦੀ ਫਸਟ ਕੁਆਰਟਰ, ਕਿਉਂਕਿ ਜਿਸ ਤਰ੍ਹਾਂ ਅਮਰੀਕਾ ਦੀ ਇਨਫਲੇਸ਼ਨ ਹਾਈ ਸੀਗੀ, ਕੈਨੇਡੀਅਨ 'ਤੇ ਇਨਫਲੇਸ਼ਨ ਨੰਬਰ ਹਜੇ ਆਉਣੇ ਆ ਦਸੰਬਰ ਦੇ। ਔਰ ਵੈਸੇ ਵੀ ਸਾਡੇ ਬੈਂਕ ਆਫ ਕੈਨੇਡਾ ਦੇ ਗਵਰਨਰ ਨੇ, ਦੇ ਆਰ ਵੈਰੀ ਕੰਜ਼ਰਵੇਟਿਵ, ਉਹ ਕੋਈ ਇਸ ਤਰ੍ਹਾਂ ਦਾ ਬਿਆਨ ਵੀ ਨਹੀਂ ਦਿੰਦੇ ਹੈਗੇ। ਸਾਡੇ ਕਿਹੜੇ ਇਨਫਲੇਸ਼ਨ ਕੋਈ ਬਹੁਤ ਘਟੀ ਹੋਈ ਆ, ਟਾਰਗੇਟ ਤੋਂ ਅਸੀਂ ਦੂਰ ਹਾਂ। ਜਿੱਤੇ ਟਾਰਗੇਟ ਤੋਂ ਦੂਰ ਆ। ਨਾਲੇ ਸ਼ਮੀਲ ਜੀ ਇੱਕ ਹੋਰ ਹੈ, ਮੈਂ ਦਸੰਬਰ ਦੇ ਜਿਹੜੇ ਆંકੜੇ ਪੜ੍ਹੇ ਆ, ਉਹ ਦੱਸਦੀ ਹੈ ਕਿ ਜਿਹੜੀ ਦਸੰਬਰ 'ਚ ਰਿਟੇਲ ਸੇਲਸ ਹੋਈਆਂ ਹੈ, ਉਹ ਬਿਕਾਜ਼ ਆਫ ਦੀ ਬਾਏ ਨਾਓ ਐਂਡ ਪੇ ਲੇਟਰ। ਇਹ ਨਹੀਂ ਹੈਗਾ ਲੋਕਾਂ ਦੇ ਜਿਹੜੇ ਕ੍ਰੈਡਿਟ ਕਾਰਡ ਜਿਹੜੇ ਡੈਟਸ ਹੈਗੇ ਨੇ, ਉਹ 30% ਹੋਰ ਵੱਧ ਗਏ ਨੇ। ਉਹ ਇਸ ਕਰਕੇ ਨਹੀਂ ਵੱਧ ਗਿਆ ਕਿ ਇੰਟਰਸਟ ਕੰਪੋਨੈਂਟ ਕਰਕੇ ਵੱਧ ਗਏ ਆ, ਵਿਦਿਨ 1 ਮੰਥ 30% ਕ੍ਰੈਡਿਟ ਡੈਟਸ ਹੋਰ ਵੱਧ ਗਏ। ਇਸ ਕਰਕੇ ਵੱਧ ਗਏ ਆ ਕਿ ਲੋਕ ਜਿਹੜੇ ਆ, ਜਿਸ ਤਰ੍ਹਾਂ ਤੁਸੀਂ ਦੇਖਿਆ ਰਿਟੇਲ, ਦੇਖੋ ਸਟੋਰ ਵਾਲੇ ਸੇਲ ਲਾਉਂਦੇ ਆ, ਕੋਈ ਵੀ ਹੈਗੇ ਆ ਜਿਵੇਂ ਲਗਜ਼ਰੀ ਗੁੱਡਸ ਹੈ, ਕੋਈ ਵੀ ਫਰਨੀਚਰ ਹੈ, ਇਲੈਕਟ੍ਰੋਨਿਕਸ ਹੈ, ਜੋ ਵੀ ਘਰਾਂ ਦੇ ਅਸੀਂ ਚੀਜ਼ਾਂ ਲੈਂਦੇ ਹਾਂ, ਜਿਹੜੀਆਂ ਕਿ ਹੈਵੀ ਸੇਲਸ ਆਈਟਮ, ਜਿਹੜੇ ਕਿ ਹਾਈ ਪ੍ਰਾਈਜ਼ ਆਈਟਮਸ ਹੁੰਦੀਆਂ, ਉਹ ਬਾਏ ਨਾਓ ਐਂਡ ਪੇ 2 years ਲੇਟਰ
ਵੀ ਅਲਟੀਮੇਟਲੀ ਤੁਸੀਂ ਪੇ ਕਰਨਾ ਹੀ ਆ। ਸੋ ਉੱਦਾਂ ਦੇ ਡੈਟ ਜਿਹੜੇ ਆ ਉਹ ਐਡ ਹੋਏ ਆ, ਵਿਚ ਇਜ਼ ਆਲਸੋ ਅ ਟਰਬਲਸਮ ਥਿੰਗ, ਕਿਉਂਕਿ ਤੁਸੀਂ ਆਲਰੇਡੀ ਇੰਨੇ ਡੈਟਸ ਹੈਗੇ ਆ। So that means the average consumer is getting into more debts, which is not good for the economy. Second, interest rate ਜਿਹੜਾ ਹੈ ਛੇਤੀ ਨਹੀਂ ਘਟਣ ਲੱਗੇ, ਹੋ ਸਕਦਾ ਹੈ ਅਪ੍ਰੈਲ ਤੋਂ ਬਾਅਦ ਜਿਹੜਾ ਹੈ ਜਾਂ ਜੁਲਾਈ 'ਚ ਜਾ ਕੇ ਇਹ ਘਟਣੇ ਸ਼ੁਰੂ ਹੋਣ, ਅਤੇ ਇਹ ਵੀ ਕੋਈ ਚੰਗੀ ਸਿਗਨਲ ਨਹੀਂ ਹੈਗੀ ਆ। ਥਰਡ ਜਿਹੜਾ ਹੈ ਕਿ ਜਿਹੜੀਆਂ ਤੁਹਾਨੂੰ ਦੱਸਾਂ ਵੀ ਇਹ ਜਿਹੜੇ ਲੇ-ਆਫਸ ਹੈ ਇਸ ਕੁਆਟਰ 'ਚ ਤੁਹਾਨੂੰ ਦੱਸਾਂ ਲੇ-ਆਫਸ ਕਾਫੀ ਹੋਣਗੀਆਂ ਸਰ। ਓਕੇ, ਲੇ-ਆਫਸ ਈਵਨ ਕੈਨੇਡੀਅਨ ਬੈਂਕਸ ਤੋਂ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਨਾਟ ਸਿਟੀ ਬੈਂਕ ਇਜ਼ ਨਾਟ ਐਕਸੈਪਸ਼ਨ, ਕਿਉਂਕਿ ਕੈਨੇਡੀਅਨ ਬੈਂਕਸ ਦੀ ਵੀ ਕੋਈ ਮੈਨੂੰ ਲੱਗਦਾ ਨਹੀਂ ਕਿ ਇਹਨਾਂ ਦੀ ਲਾਸਟ ਕੁਆਟਰ ਦੇ ਅੰਦਰ ਕੋਈ ਸੇਲਸ ਵਧੀਆ ਹੋਣੀਆਂ ਜਾਂ ਮੌਰਗੇਜਿਸ ਕੋਈ ਜ਼ਿਆਦਾ ਲੋਕ ਲੈ ਰਹੇ ਹੈਗੇ ਆ। ਸੇ ਹਾਂ ਠੀਕ ਹੈ, ਲਾਸ ਪ੍ਰੋਵੀਜ਼ਨ ਮਤਲਬ ਬੈਂਕਰਪਸੀਜ਼ ਇੰਨੀਆਂ ਨਹੀਂ ਹੋਈਆਂ ਫੋਰਥ ਕੁਆਟਰ ਦੇ ਅੰਦਰ, ਲੇਕਿਨ ਜਿਹੜੀ ਇਹਨਾਂ ਦੇ ਪ੍ਰੋਫਿਟ ਹੈ ਉਹ ਡੈਫੀਨੇਟਲੀ ਘਟੂਗਾ। ਅਤੇ ਪਲੱਸ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਵੀ ਜਿਹੜਾ ਹੈ ਆਪਣਾ ਜਿਹੜਾ ਉਹਦਾ ਵੀ ਰੋਲ ਬਹੁਤ ਵੱਡਾ ਹੋਣਾ ਆ, ਅਤੇ ਇਹ ਔਰ ਇਕਾਨਮੀ ਵੀ ਸਲੋ ਡਾਊਨ ਹੈਗੀ ਆ। ਅਤੇ ਇਹ ਸਾਰੇ ਚੀਜ਼ਾਂ ਜਿਹੜੀਆਂ ਗਵਰਨਮੈਂਟਸ ਇੰਨੀਆਂ ਕੰਪੀਟੈਂਟ ਨਹੀਂ ਇਸ ਵੇਲੇ। ਇਹ ਵੀ ਡੈਮੋਕ੍ਰੈਟਿਕ ਵਰਲਡ ਦਾ ਕ੍ਰਾਈਸਿਸ ਹੈ ਕਿ ਜਿਹੜੀਆਂ ਗਵਰਨਮੈਂਟਸ ਵੀ ਉਹਨੇ ਵਿਜ਼ਨਰੀ ਲੋਕ ਪੋਲੀਟਿਕਸ 'ਚ ਹੈ ਨਹੀਂ ਜਿਹੜੇ ਇਸ ਮੌਕੇ ਕੰਟਰੀਜ਼ ਨੂੰ ਲੀਡ ਕਰ ਸਕਣ। ਯੈਸ, ਚੰਗਾ ਤੁਸੀਂ ਗੌਰਮੈਂਟ ਦਾ ਮਸਲਾ ਉਠਾਇਆ। ਬਲਕਿ ਮੈਂ ਇਸ ਹਫ਼ਤੇ ਰਿਪੋਰਟ ਪੜ੍ਹੀ ਜੀ ਕਿ ਜਿਹੜੀ ਫੈਡਰਲ ਗੌਰਮੈਂਟ ਸਾਡੀ ਲਿਬਰਲ ਸਰਕਾਰ ਹੈ, ਇਹਨੂੰ 2-3 ਸਾਲ ਪਹਿਲਾਂ ਹੀ ਪਾਲਿਸੀ ਮੇਕਰਸ ਨੇ ਵਾਰਨ ਕਰਤਾ ਸੀ ਵੀ ਜਿਸ ਹਿਸਾਬ ਨਾਲ ਤੁਸੀਂ ਇਮੀਗ੍ਰੈਂਟਸ ਬੁਲਾ ਰਹੇ ਹੈ, ਹਾਊਸਿੰਗ ਕ੍ਰਾਈਸਿਸ ਬਹੁਤ ਜ਼ਬਰਦਸਤ ਹੋਏਗਾ, ਬਟ ਦੇ ਸਟਿਲ ਇਗਨੋਰਡ ਇਟ। ਈਵਨ ਇਕਾਨਮਿਸਟ ਆਰ ਨਾਓ ਸੇਇੰਗ ਕਿ ਦਿਸ ਇਜ਼ ਟਰਮੋਇਲ, ਇਹ ਦੇ ਹੈਵ ਟੂ ਲੁੱਕ ਐਟ ਦੇਅਰ ਇਮੀਗ੍ਰੇਸ਼ਨ, ਕਿਉਂਕਿ ਇਹ ਪ੍ਰੋਬਲਮ ਯੂ ਕੈਨੋਟ ਬਲੇਮ ਇਟ ਕਿ ਤੁਸੀਂ ਆਈਡੈਂਟੀਫਾਈ ਕਰੋ, ਸਿਟੀਜ਼ ਨੂੰ ਕਰੋ, ਤੁਸੀਂ ਆਪਣੀ ਪ੍ਰੋਬਲਮ ਸਿਟੀਜ਼ 'ਤੇ ਜਿਹੜਾ ਹੈ ਲਾਦੇ ਹੋ। ਸਿਟੀ ਮੇਅਰ ਨੂੰ ਪੁੱਛੋ, ਟੋਰਾਂਟੋ ਮੇਅਰ ਰੋ ਰਹੇ ਨੇ, ਕਹਿੰਦੇ ਫਾਈਨੈਂਸ਼ੀਅਲ ਮੈਸ ਜਿਹੜਾ ਤੁਸੀਂ ਇਹ ਕ੍ਰੀਏਟ ਕੀਤਾ ਹੋਇਆ। ਹਾਂ, ਜਿਹੜੇ ਉਹ ਵਿਚਾਰੇ ਰੈਫਿਊਜੀਜ਼ ਜਿਹੜੇ ਸੜਕਾਂ 'ਤੇ ਸੁੱਤੇ ਪਏ ਹੈ ਜੀ, ਉਹ ਦੈਟ ਇਜ਼ ਦੀ ਪ੍ਰੋਬਲਮ ਆਫ ਦੀ ਫੈਡਰਲ ਗੌਰਮੈਂਟ। ਜਿਹੜੇ ਤੁਸੀਂ ਇਮੀਗ੍ਰੈਂਟ ਲੈ ਕੇ ਆਉਂਦੇ ਆ ਔਰ ਇੱਕ ਸਿਟੀ ਜਾ ਕੇ ਲੱਦ ਦਿੰਦੇ ਆ, ਅਤੇ definitely I think they have announced, the federal government has announced, yeah, they are going to announce some funding for the city of Toronto to take care of the shelters, refugees, but that is not enough. ਔਰ ਇਹ plus ਇੱਕ inflation also is taking a toll on the city taxes. ਬਈ ਜੇ ਤੁਸੀਂ ਘਰਾਂ ਦੇ ਪ੍ਰਾਈਸਿਸ ਤੁਹਾਡੇ ਵਧੇ ਨੇ, ਤੁਹਾਡੀ ਸੈਲਰੀ ਵਧੀ ਹੈਗੀ ਆ, ਸੈਲਰੀ ਵੀ ਕਈ ਤਾਂ ਇਹੋ ਜਿਹੇ ਮੈਂ ਪੜ੍ਹਿਆ ਜੀ, ਟੋਰਾਂਟੋ ਸਟਾਰ ਸਟੱਡੀ ਸੀਗੀ, 10 ਪ੍ਰੋਫੈਸ਼ਨ ਇਹੋ ਜਿਹੇ ਨੇ ਜਿਨ੍ਹਾਂ ਦੀ ਸੈਲਰੀ ਪਿਛਲੇ 10 ਸਾਲ 'ਚ ਘਟੀ ਆ, ਅਤੇ ਅਸੀਂ ਇਹ ਕਹੀ ਜੇ ਵੀ ਸੈਲਰੀ ਵੱਧਦੀ ਇਹ ਇਸ 'ਤੇ ਕੋਈ ਗੱਲ ਨਹੀਂ ਹੈਗੀ ਸਰ। ਕਿ ਨਹੀਂ, ਜੇ ਇਨਫਲੇਸ਼ਨ ਨੂੰ ਤੇ ਅਸੀਂ ਵਿੱਚ ਰੱਖ ਲਈਏ, ਘਰਾਂ ਦੀ ਜੋ ਪ੍ਰਾਈਸ ਹੈ ਉਹਨੂੰ ਦੇਖ ਲਈਏ, ਕਿਰਾਇਆਂ ਨੂੰ ਦੇਖ ਲਈਏ, ਮੈਂ ਤਾਂ ਕਹੂੰਗਾ ਸੈਲਰੀਆਂ ਅਸਲ ਵਿੱਚ ਘਟੀਆਂ ਨੇ। ਯੈਸ, ਕੰਪੈਰੇਟਿਵਲੀ ਜਾਂ ਪਰਚੇਜ਼ਿੰਗ ਪਾਵਰ ਜਿਹੜੀ ਹੈ ਪਰ ਪਰਸਨ ਦੀ ਬਹੁਤ ਘਟੀ ਹੈ 2017 ਤੋਂ ਬਾਅਦ ਸਰ। ਇਹ ਆંકੜੇ ਵੀ ਦੱਸਦੇ ਆ 2017 ਤੋਂ ਬਾਅਦ ਜਿਹੜੀ ਹੈ ਪਰ ਪਰਸਨ ਪਰਚੇਜ਼ਿੰਗ ਪਾਵਰ ਘਟ ਰਹੀ ਹੈ। GDP is growing just because of sheer immigration, otherwise ਇਹ ਬਹੁਤ ਮਾੜੀ ਹਾਲਾਤ ਹੈ ਸਰ। ਅਤੇ ਸੁਰਿੰਦਰਪਾਲ ਜੀ, ਮਾਰਕੀਟ ਦੀ ਆਪਣਾ ਅਪਡੇਟ। ਯੈਸ, ਸ਼ਮੀਲ ਜੀ, 2-3 ਗੱਲਾਂ ਹੋਰ ਮੈਂ ਦੱਸਣਾ ਚਾਹਾਂਗਾ ਵੀ ਖਾਸ ਤੌਰ 'ਤੇ ਮੈਨੂੰ ਤੁਹਾਡੇ ਰੇਡੀਓ ਪ੍ਰੋਗਰਾਮ ਦੇ ਬੜੀਆਂ ਕਾਲਾਂ ਆਉਂਦੀਆਂ ਬਿਟਕੋਇਨ ਬਾਰੇ ਬਹੁਤ ਮਿਲੇਨੀਅਲ ਸਪੈਸ਼ਲੀ ਜਾਣਨਾ ਚਾਹੁੰਦੇ ਨੇ, ਅਤੇ ਮੈਂ ਦੱਸਣਾ ਚਾਹਾਂਗਾ ਵੀ ਇਸ ਹਫ਼ਤੇ ਪਹਿਲੀ ਵਾਰੀ ਹੈ ਕਿ ਸਿਕਿਉਰਿਟੀ ਐਕਸਚੇਂਜ ਕਮਿਸ਼ਨ ਨੇ ਬਿਟਕੋਇਨ ਦੀ ETF ਉਹਨੂੰ ਅਪਰੂਵ ਕਰਤਾ ਹੈ। 12 ਟੋਟਲ ETF ਅਪਰੂਵ ਕੀਤੀਆਂ ਨੇ, ਪਰ that doesn't mean that the Security Exchange Commission is endorsing that you should invest in the Bitcoin. ਲੇਕਿਨ ਇਹਦੇ ਨਾਲ ਬਿਟਕੋਇਨ ਨੂੰ ਕਾਫੀ ਹੁੰਗਾਰਾ ਮਿਲਿਆ। It went up to even $49,000, ਜਿਹੜਾ ਕਿ 2 years ਹਾਈ ਹੈਗਾ ਆ। ਔਰ ਇਹਦੇ ਨਾਲ ਕਈ ਲੋਕ ਜਿਹੜੇ ਕਹਿ ਲਓ ਕਿ ਆਮ ਪਰਸਨ ਜਿਹਨੂੰ ਨਹੀਂ ਪਤਾ ਬਿਟਕੋਇਨ ਬਾਰੇ, ਸ਼ਾਇਦ ਦੇ ਮੇ ਇਨਵੈਸਟ ਇਨ ETF, ਇਸ ਕਰਕੇ ਇਹ ਬਿਟਕੋਇਨ ਦਾ ਪ੍ਰਾਈਸ ਜਿਹੜਾ ਉੱਤੇ ਗਿਆ। ਸੈਕਿੰਡ, ਆਈ ਵਾਂਟਡ ਟੂ ਟਾਕ ਟੂ ਯੂ ਅਬਾਊਟ ਕਿ ਇਹ ਟੈਸਲਾ ਇਜ਼ ਵੀਕਨ, ਟੈਸਲਾ ਦਾ ਸਟਾਕ ਪ੍ਰਾਈਸ ਇਜ਼ ਵੀਕਨ। ਇਨਫੈਕਟ ਅੱਜ ਹੋਰ ਡਿੱਗੂਗਾ ਕਿਉਂਕਿ ਟੈਸਲਾ ਦੀ ਸਵੇਰੇ ਨਿਊਜ਼ ਸੀਗੀ ਕਿ ਜਰਮਨੀ ਦਾ ਪਲਾਂਟ ਜਿਹੜਾ ਹੈ ਦੇ ਆਰ ਗੋਇੰਗ ਟੂ ਸ਼ਟ ਡਾਊਨ ਫॉर 2 weeks। ਦ ਰੀਜ਼ਨ ਦੇ ਹੈਵ ਗਿਵਨ ਇਜ਼ ਕਿ ਮਿਡਲ ਈਸਟ ਦੇ ਅੰਦਰ ਜਿਹੜੀ ਹੈ ਸਪਲਾਈ ਚੇਨ ਦੀ ਦਿੱਕਤ ਹੈਗੀ ਆ। ਉਹ ਕਿਉਂਕਿ ਤੁਹਾਨੂੰ ਪਤਾ ਹੈ ਜਿਹੜੇ ਰੈੱਡ ਸੀ ਦੇ ਥਰੂ ਜਿਹੜਾ ਹੈ ਇਹ ਸ਼ਿਪਮੈਂਟ ਜਾਂਦੀਆਂ, ਔਰ ਯੈਮਨ ਦੇ ਅੰਦਰ ਇਹ ਜਿਹੜਾ ਹੁਣ ਹਾਲਾਂਕਿ ਕੱਲ੍ਹ ਅਮਰੀਕਾ ਐਂਡ ਇੰਗਲੈਂਡ ਨੇ ਹਾਂਜੀ ਕੋਆਰਡੀਨੇਟਡ ਅਟੈਕ ਵੀ ਕੀਤਾ ਆ, ਲੇਕਿਨ ਸਟਿਲ ਇਹ ਸਪਲਾਈਜ਼ ਜਿਹੜੀਆਂ ਡਿਸਟਰਪਟ ਹੋਈਆਂ, ਇਸ ਇਜ਼ ਗੋਇੰਗ ਟੂ ਅਫੈਕਟ
ਦੀ ਟੈਸਲਾ ਕਾਰ ਦੀ ਮੈਨੂਫੈਕਚਰਿੰਗ ਜਿਹੜੀ ਹੈ ਉੱਥੇ ਜਰਮਨੀ 'ਚ ਉਹਨੂੰ ਇਫੈਕਟ ਕਰ ਰਹੀ ਹੈ। ਓਵਰਆਲ ਵੀ ਜਿਹੜੀ ਸਾਡੇ ਇੱਥੇ ਵੀ ਕਾਫੀ ਜਨਰਲ ਮਹਿੰਗਾਈ ਤੇ ਵੀ ਅਸਰ ਪਏਗਾ, ਹੋਰ ਬਹੁਤ ਸਾਰੀਆਂ ਆਈਟਮਸ, ਕਿਉਂਕਿ ਕਾਫੀ ਵੱਡਾ ਉਹ ਰੂਟ ਹੈ, ਟ੍ਰੇਡ ਰੂਟ ਹੈ, ਕੋਈ ਇੱਥੇ ਮੇਰੇ ਖਿਆਲ 10-12% ਗਲੋਬਲ ਟ੍ਰੇਡ ਉਸ ਰਸਤੇ ਤੋਂ ਜਾਂਦਾ। ਯੈਸ ਕਾਫੀ ਹੱਦ ਤੱਕ ਇਫੈਕਟ ਕਰੂਗਾ ਸਰ। ਆਇਲ ਟੈਂਕਰਸ ਜਿਹੜੇ ਉੱਥੋਂ ਜਾਂਦੇ ਅਸੀਂ ਜਿਹੜਾ ਹੁਣ ਕਹਿ ਰਹੇ ਹਾਂ ਮਹਿੰਗਾਈ ਦੀ ਕਿ ਇਨਫਲੇਸ਼ਨ ਘਟ ਜਾਏਗੀ, ਜੇ ਹੁਣ ਮਹਿੰਗਾਈ ਥੋੜ੍ਹੀ ਜਿਹੀ ਇਹਦੇ ਨਾਲ ਵੱਧ ਗਈ ਤੇ ਆ ਜਿਹੜਾ ਰੇਟ ਵਾਲੀਆਂ ਗੱਲਾਂ ਨੇ ਹੋਰ 4 ਮਹੀਨੇ ਲੇਟ ਹੋ ਜਾਣਗੀਆਂ, ਪਿੱਛੇ ਪੈ ਜਾਣਗੀਆਂ। ਕਈ ਵਾਰ ਆਪਾਂ ਇਹ ਚੀਜ਼ਾਂ ਜਦੋਂ ਵਿੱਚ ਵਿਚਾਰਦੇ ਨਹੀਂ, ਜਦੋਂ ਕਈ ਵਾਰ ਗੱਲਾਂ ਕਰਦੇ ਹਾਂ। ਸਰ ਦੇਰ ਇਜ਼ ਅ ਸੇਇੰਗ ਦੈਟ ਦੇਰ ਆਰ ਸੋ ਮੈਨੀ ਸਲਿਪਸ ਬਿਟਵੀਨ ਕੱਪ ਐਂਡ ਲਿਪਸ। ਤੁਸੀਂ ਕੱਪ 'ਚ ਫੜਿਆ ਵੀ ਦੇਰ ਸਟਿਲ ਇਟ ਕੈਨ ਸਲਿਪ, ਸੋ ਯੂ ਡੂ ਨਾਟ ਨੋ ਵੀ ਇਹ ਕਈ ਵੀ ਇਹੋ ਜਿਹੇ ਜਿਓਪੋਲੀਟੀਕਲ ਫੈਕਟਰ ਜਿਹੜੇ ਆ ਤੁਹਾਡੇ 'ਚ ਇੱਥੇ ਆ ਸਕਦੇ ਹੈ, ਐਂਡ ਦੈਟ ਕੈਨ ਡੀਰੇਲ the whole process. Forget about delay, it can derail the process also. So do not ever take the things granted. ਪਰ ਓਵਰਆਲ ਸਿਚੁਏਸ਼ਨ ਜਿਹੜੀ ਤੁਹਾਨੂੰ ਮੈਂ ਦੱਸੀ ਹੈ ਕਿ ਕੁਆਰਟਰਲੀ ਅਰਨਿੰਗਸ ਜਦੋਂ ਆ ਜਾਣਗੀਆਂ ਫਿਰ ਪਤਾ ਲੱਗੇਗਾ ਸਰ। ਹਾਂ ਬਿਲਕੁਲ ਜੀ, ਇਹ ਸਾਰਾ ਕਈ ਵਾਰ ਜਿਹੜਾ ਨਾ ਜਿਹੜੀਆਂ ਤੁਹਾਡੀਆਂ ਪ੍ਰੋਜੈਕਸ਼ਨਸ ਨੇ, ਜਿਹੜੇ ਤੁਸੀਂ ਅਨੁਮਾਨ ਲਾਉਂਦੇ ਹੋ, ਇਹ ਬੜੇ ਰਿਸਕੀ ਨੇ ਇਸ ਕਰਕੇ ਜੀ। ਜਿਵੇਂ ਹੁਣ ਮੈਂ ਦੇਖਿਆ ਕਈਆਂ ਨੂੰ ਅਸੀਂ ਸੁਣਿਆ ਵੀ ਇਹ ਸਾਲ ਕੀ ਹੋਣਾ, ਪ੍ਰਾਪਰਟੀ ਦਾ ਸੀਨ ਕੀ ਹੋਣਾ, ਰੇਟ ਆਫ ਇੰਟਰਸਟ ਦਾ ਕੀ ਹੋਣਾ, ਇਕੋਨਮੀ ਦਾ, ਤੁਸੀਂ ਜਿੰਨਿਆਂ ਨੂੰ ਸੁਣੋਗੇ ਅਲੱਗ-ਅਲੱਗ ਵਿਚਾਰ ਨੇ ਜਿਹਦੇ ਵਿੱਚੋਂ, ਔਰ ਜੋ ਸਾਰੇ ਠੀਕ ਵੀ ਨੇ ਆਪਣੀ ਥਾਂ ਤੇ, ਪਰ ਗੜਬੜ ਸਿਰਫ ਇਹੀ ਹੈ ਕਿ ਸਾਰੇ ਫੈਕਟਰਸ ਨੂੰ ਆਪਣੀ ਗੱਲਬਾਤ 'ਚ ਇਨਕਲੂਡ ਨਹੀਂ ਕਰ ਰਹੇ, ਜਾਂ ਦੂਸਰਾ ਫਿਰ ਜਿਹੜੇ ਇੱਦਾਂ ਦੇ ਅਨਫੋਰਸੀਨ ਚੀਜ਼ਾਂ ਹੋ ਸਕਦੀਆਂ ਨੇ, ਅਨਐਕਸਪੈਕਟਡ ਚੀਜ਼ਾਂ ਹੋ ਸਕਦੀਆਂ ਨੇ, ਸਾਡੇ ਸਾਰੇ ਦੇ ਸਾਰੇ ਪਲਾਨ ਚੇਂਜ ਕਰ ਸਕਦੀਆਂ। ਕਈਆਂ ਦੇ ਸ਼ਮੀਲ ਜੀ ਬਾਇਸ ਇੰਟਰਸਟ ਵੀ ਹੁੰਦੇ। ਹਾਂਜੀ, ਸਮ ਪੀਪਲ ਹੈਵ ਬਾਇਸ ਇੰਟਰਸਟ ਕਿ ਕੋਈ ਹੀ ਜਿਵੇਂ ਹੁਣ ਇੱਕ ਪ੍ਰੋਫੈਸ਼ਨ ਦੇ ਨਾਲ ਰਿਲੇਟਡ ਹੈਗਾ ਰੀਅਲ ਸਟੇਟ, ਹੀ ਵਿਲ ਆਲਵੇਜ਼ ਟਾਕ ਅਬਾਊਟ ਕਿ ਦੇयर इज ਅ ਰੋਜ਼ੀ ਪਿਕਚਰ ਕਮਿੰਗ ਅਪ। ਆਮ ਨਾਟ ਪੇਂਟਿੰਗ ਏ ਬੈਡ ਸਿਚੁਏਸ਼ਨ ਅਬਾਊਟ ਰੀਅਲ ਸਟੇਟ, ਲੇਕਿਨ ਕਈ ਵਾਰੀ ਜਿਹੜੇ ਕਈ ਪ੍ਰੋਫੈਸ਼ਨ ਦੇ ਬਾਇਸ ਇੰਟਰਸਟ ਹੁੰਦੇ ਆ, ਦੈਨ ਦੇ ਟਰਾਈ ਟੂ ਪ੍ਰੋਜੈਕਟ ਇਨ ਦੇਅਰ। ਉਹ ਵੈਸੇ ਬਹੁਤ ਵੱਡੀ ਪ੍ਰੋਬਲਮ ਹੈ ਜੀ। ਈਵਨ ਮੈਂ ਜਿਹੜੇ ਸਮਝਦਾ ਇਕੋਨੋਮਿਸਟ ਵੀ ਜਿਹੜੇ ਹੁਣ ਬੈਂਕਾਂ ਦੇ ਇਕੋਨੋਮਿਸਟ ਨੇ ਜੀ, ਉਹ ਵੀ ਤਾਂ ਉਹਨਾਂ ਦੇ ਵੀ ਤਾਂ ਵੈਸਟਡ ਇੰਟਰਸਟ ਨੇ। Yes, they have to talk about their bank, they have to talk about their economy. Yes, there is. लेकिन शमील जी, मैं एक गल जानदा हाँ। देखो मैं I've been in this business for 30 years. मैं ਹੁਣ ਤਾਂ ਲੋਕ ਕਾਫੀ ਦੇਖੋ, ਹੁਣ ਅਸੀਂ ਆ ਸੈਗਮੈਂਟ ਅਸੀਂ ਐਵਰੀ ਫਰਾਈਡੇ ਅਸੀਂ ਕਰੀਬ ਹਾਫ ਐਨ ਆਵਰ ਦਾ ਕਰਦੇ ਹਾਂ। ਅੱਜ ਤੋਂ 30 ਸਾਲ ਪਹਿਲਾਂ 25-30 ਸਾਲ ਪਹਿਲਾਂ ਮੈਂ ਜਦੋਂ ਰੇਡੀਓ 'ਤੇ 5-7 ਮਿੰਟ ਮੈਂ ਕਿਸੇ ਡਿਫਰੈਂਟ ਰੇਡੀਓ 'ਤੇ ਮੈਂ ਇਹਦੇ ਬਾਰੇ ਗੱਲ ਕਰਦਾ ਸੀ, ਤੇ ਉਸ ਟਾਈਮ ਇੰਨੀ ਜਾਗਰੂਕਤਾ ਨਹੀਂ ਸੀ ਸਾਡੇ ਭਾਈਚਾਰੇ 'ਚ। ਤੇ ਮੈਨੂੰ ਬੜੇ ਸਾਰੇ ਲੋਕ ਕਹਿੰਦੇ ਸੀ, ਭਾਜੀ ਸਾਨੂੰ ਪਤਾ ਨਹੀਂ ਤੁਸੀਂ ਗੱਲ ਕੀ ਕਰਦੇ, ਪਰ ਗੱਲ ਬਹੁਤ ਵਧੀਆ ਕਰਦੇ ਹਾਂ। ਸਾਡੇ ਗੱਲ ਉੱਤੋਂ ਤੁਰ ਜਾਂਦੀ ਆ, ਲੇਕਿਨ ਗੱਲ ਤੁਸੀਂ ਬਹੁਤ ਵਧੀਆ ਕਰਦੇ, ਗੱਲ ਸਾਡੇ ਸਮਝ ਨਹੀਂ ਆਉਂਦੀ, ਪਰ ਗੱਲ ਠੀਕ ਹੁੰਦੀ ਤੁਹਾਡੀ। ਮਤਲਬ ਆਮ ਆਦਮੀ ਦੀ ਸਰ ਸਮਝ ਆ ਜਾਂਦੀ ਆ। ਕੋਈ ਵੀ ਜਿਹੜਾ ਬੰਦਾ ਹੈ, ਇਟਸ ਅ ਹਿਊਮਨ ਨੇਚਰ। ਈਵਨ ਬਰਡਸ, ਐਨੀਮਲਸ ਕੈਨ ਅੰਡਰਸਟੈਂਡ ਕਿ ਤੁਸੀਂ ਕਿੱਥੇ ਗੱਲ ਨੂੰ ਸਪਿਨ ਕਰ ਰਹੇ ਹੈ, ਕਿੱਥੇ ਤੁਸੀਂ ਗੱਲ ਨੂੰ, ਉਹ ਕਿੱਥੇ ਤੁਹਾਡਾ ਬਾਇਸ ਇੰਟਰਸਟ ਹੈ। ਇਹ ਗੱਲ ਤੁਸੀਂ ਕਹੋ ਜਾਂ ਨਾ ਕਹੋ, ਤੁਹਾਡੀ ਸਪਿਨ ਤੋਂ, ਤੁਹਾਡੀ ਲੈਂਗੁਏਜ ਤੋਂ, ਤੁਹਾਡੀ ਬਾਡੀ ਲੈਂਗੁਏਜ ਤੋਂ ਸਭ ਪਤਾ ਲੱਗ ਜਾਂਦੀ ਸਰ। ਈਵਨ ਜਿਹੜੇ ਇੰਡੀਪੈਂਡੈਂਟ ਇਕੋਨੋਮਿਸਟ ਵੀ ਆਪਣੇ ਆਪ ਨੂੰ ਕਹਿੰਦੇ ਨੇ, ਉਹਨਾਂ 'ਚ ਕਈ ਵਾਰ ਆਈਡੀਓਲੋਜੀਕਲ ਬਾਇਸ ਹੁੰਦਾ। ਮੈਂ ਦੇਖਿਆ ਹੁਣ ਜਿਹੜੀ ਕਈ ਵਾਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਬੰਦੇ ਅਲੱਗ-ਅਲੱਗ ਲੋਕ ਨੇ, ਅਲੱਗ-ਅਲੱਗ ਪਾਰਟੀਆਂ ਨਾਲ ਜੁੜੇ ਹੋਏ ਨੇ, ਇਹ ਪਾਰਟੀਆਂ ਦੀ ਆਈਡੀਓਲੋਜੀ ਨਾਲ ਜੁੜੇ ਹੋਏ ਨੇ। ਜੇ ਤੇ ਹੁਣ ਉਹਨਾਂ ਦੀ ਪਾਰਟੀ ਗਵਰਨਮੈਂਟ 'ਚ ਹੈ, ਉਹਨਾਂ ਨੇ ਇੱਧਰੋਂ ਉੱਧਰੋਂ ਘੁਮਾ ਕੇ ਪਤਾ ਨਹੀਂ ਕਿੱਥੋਂ ਦਲੀਲਾਂ ਕੱਢ ਕੇ ਉਹਨਾਂ ਨੇ ਆਪਣੀ ਜਿਹੜੀ ਗਵਰਨਮੈਂਟ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕਰਨਾ। ਤੇ ਜੇ ਤੁਹਾਡੇ ਤੋਂ ਅਪੋਜ਼ਿਟ ਪਾਰਟੀ ਪਾਵਰ 'ਚ ਹੈ, ਤੇ ਉਹਨਾਂ ਨੇ ਹਰ ਗੱਲ ਭਾਵੇਂ ਜੋ ਮਰਜ਼ੀ ਹੋਵੇ ਉਹਨੂੰ ਕਿਵੇਂ ਨਾ ਕਿਵੇਂ ਕ੍ਰਿਟੀਸਾਈਜ਼ ਕਰਨਾ। ਸ਼ਮੀਲ ਜੀ, ਤੁਸੀਂ ਤਾਂ ਗੱਲ ਕੀਤੀ ਬਈ ਕਿਸੇ ਬੈਂਕਿੰਗ ਦੇ ਇਕੋਨੋਮਿਸਟ, ਦੇਖੋ we expect the fair trial or fair treatment by the media. ਮੈਂ ਤੁਹਾਨੂੰ 3 ਮੇਜਰ ਨਿਊਜ਼ਪੇਪਰ ਦੱਸ ਦਿੰਦਾ, ਨੈਸ਼ਨਲ ਪੋਸਟ, ਗਲੋਬਲ ਮੇਲ ਐਂਡ ਟੋਰਾਂਟੋ ਸਟਾਰ। ਇਹਨਾਂ ਤਿੰਨਾਂ ਦੇ ਇਕੋਨੋਮਿਸਟ ਤੁਸੀਂ ਪੜ੍ਹ ਲੈਣਾ, ਤਿੰਨਾਂ ਦਾ ਡਿਫਰੈਂਟ ਵਿਊ ਹੈ। ਨੈਸ਼ਨਲ ਪੋਸਟ ਇਜ਼ ਐਬਸੋਲੂਟਲੀ ਜਿਹੜਾ ਤੁਸੀਂ ਕਹੋਗੇ ਉਹ will be going towards a conservative. So, global mail will be also there, or Toronto Star will be going toward liberal. So NDP. No, NDP is the Toronto Sun. NDP is Toronto Sun. So I read all the 4. ਕੋਈ ਤੁਸੀਂ ਫਿਰ ਚਾਰਾਂ ਨੂੰ ਜਿਹੜਾ ਹੈ ਪੜ੍ਹ ਕੇ ਨਾ ਤੁਸੀਂ ਐਨਾਲਿਸਿਸ ਕਰਕੇ ਤੁਹਾਨੂੰ ਪਤਾ ਲੱਗ ਜਾਂਦਾ ਉਹਨੇ ਕਿੱਥੇ ਸਪਿਨ ਮਾਰੀ, ਉਹਦੀ ਕਿੱਦਾਂ ਦੀ ਹੈਗੀ ਆ, ਔਰ ਤੁਸੀਂ ਉਹਨੂੰ ਸਾਈਫਨ ਕਰ ਦਿੰਦੇ ਆ, ਫਿਰ ਦੈਨ ਯੂ ਗੈਟ ਦ ਰੀਅਲ ਵਿਊ ਸਰ। ਇਸੇ ਕਰਕੇ ਜ਼ਰੂਰੀ ਹੈ ਜੀ ਇੰਡੀਪੈਂਡੈਂਟ ਮੀਡੀਆ। ਕਈ ਵਾਰ ਲੋਕ ਨਾ, ਮੈਂ ਦੇਖਿਆ ਇਸ ਪੱਖੋਂ ਖਫਾ ਹੋ ਜਾਂਦੇ ਨੇ
ਕਿ ਉਹ ਕਿਸੇ ਪਾਰਟੀ ਨਾਲ ਜੁੜੇ ਹੁੰਦੇ ਜੀ, ਤੁਸੀਂ ਸਾਡੀ ਪਾਰਟੀ ਨੂੰ ਕ੍ਰਿਟੀਸਾਈਜ਼ ਕਰਤਾ। ਮੈਂ ਕਿਹਾ ਤੁਸੀਂ ਸ਼ੁਕਰ ਕਰਿਆ ਕਰੋ ਅਸੀਂ ਤੁਹਾਡੀ ਪਾਰਟੀ ਨੂੰ ਕ੍ਰਿਟੀਸਾਈਜ਼ ਕਰਦੇ ਹੋ, ਕਿਉਂਕਿ ਤੁਸੀਂ ਜਿਹਨਾਂ ਲੋਕਾਂ ਨੂੰ ਮਿਲਦੇ ਹੋ ਤੁਹਾਡੀ ਤਾਰੀਫ ਹੀ ਕਰਦੇ ਨੇ। ਕਦੇ ਕਦੇ ਕ੍ਰਿਟਿਸਿਜ਼ਮ ਕਰਨ ਵਾਲੇ ਨੂੰ ਸੁਣਿਆ ਕਰੋ ਤਾਂ ਕਿ ਥੋੜ੍ਹੀ ਜਿਹੀ ਰਿਐਲਿਟੀ ਪਤਾ ਲੱਗਦੀ ਆਪਣੇ ਦਾਇਰੇ ਤੋਂ ਬਾਹਰ ਕੀ ਹੈ। ਦੇਖੋ ਸਰ, ਕ੍ਰਿਟਿਕ ਇਜ਼ ਗੁੱਡ, ਕਿਉਂਕਿ ਕ੍ਰਿਟਿਕਸ ਹੀ ਤੁਹਾਡਾ ਆਇਨਾ ਹੈ। ਬਲਕਿ ਸਾਡੇ ਤੇ ਉਹ ਕਬੀਰ ਜੀ ਦਾ ਹੈਦਾ, ਉਹ ਗੁਰੂ ਗ੍ਰੰਥ ਸਾਹਿਬ 'ਚ ਵੀ ਹੈ, ਨਿੰਦੋ ਨਿੰਦੋ ਮੋਕੋ ਨਿੰਦੋ। ਅਤੇ ਬਈ ਨਿੰਦਕ ਤੁਹਾਡੇ ਪਾਪ ਧੋਂਦਾ ਆ। ਬਿਲਕੁਲ, ਉਹ ਇਹ ਚੰਗੀ ਗੱਲ ਹੈ ਸਰ, ਇਟਸ ਇਜ਼ ਗੁੱਡ ਕਿ ਔਰ ਕ੍ਰਿਟਿਕਸ ਟੈਲਸ ਯੂ ਹਾਊ ਸਕਸੈਸਫੁਲ ਯੂ ਆਰ ਆਲਸੋ। ਨਾਲੇ ਤੁਸੀਂ ਫਿਰ ਮੀਡੀਆ ਤੋਂ ਕੀ ਲੈਣਾ ਜੀ, ਜੇ ਤੁਸੀਂ ਸਿਰਫ ਆਪਣੀ ਉਸਤਤੀ ਸੁਣਨਾ ਚਾਹੁੰਦੇ ਹੋ ਤੇ ਫਿਰ ਤੁਸੀਂ ਆਪ ਹੀ ਕਰ ਲਿਆ ਕਰੋ ਸਵੇਰੇ ਸ਼ਾਮ। ਯੂ ਹੈਵ ਅ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦੈਟ ਕੈਨ ਡੂ ਐਬਸੋਲੂਟਲੀ ਸਰ ਜੀ। ਸੋ ਖੈਰ, ਆਪਾਂ ਗੱਲ ਕਰ ਰਹੇ ਸੀ ਮਾਰਕੀਟ ਦੀ, ਇਕੋਨਮੀ ਦੀ, ਅਤੇ ਗੱਲ ਆਪਣੀ ਇਸ ਪਾਸੇ ਨੂੰ ਚਲੇਗੀ। ਸੋ ਜਿਹੜਾ ਰੈੱਡ ਸੀ 'ਚ ਜੋ ਡਿਵੈਲਪਮੈਂਟਸ ਹੋ ਰਹੀਆਂ ਨੇ, ਇਹ ਵੀ ਇੱਕ ਇਹੋ ਜਿਹਾ ਇਸ਼ੂ ਹੈ ਜਿਹਦੇ 'ਤੇ ਨਿਗਾਹ ਰੱਖਣ ਦੀ ਲੋੜ ਹੈ। ਡਿਸਟਰਪਸ਼ਨ, ਯੈਸ, ਕਿਉਂਕਿ ਇਹਦਾ ਵੀ ਹੁਣ ਇੱਕ ਇੰਪੈਕਟ ਪੈ ਸਕਦਾ ਜੀ। ਅਤੇ ਜਿਹੜੀਆਂ ਪ੍ਰਾਈਸਿਸ ਨੇ, ਬਹੁਤ ਸਾਰੀਆਂ ਜਿਹੜੀਆਂ ਆਈਟਮਸ ਨੇ ਉਹ ਮਹਿੰਗੀਆਂ ਹੋ ਸਕਦੀਆਂ ਜੀ, ਕਿਉਂਕਿ ਆਲਰੇਡੀ ਇੱਕ ਵਾਰ ਹੋ ਗਿਆ। ਹੁਣ ਭਾਵੇਂ ਉਹਨੂੰ ਠੀਕ ਕਰ ਵੀ ਲੈਣ ਇਹ ਜੀ, ਉੱਥੇ ਥੋੜ੍ਹਾ ਜਿਹਾ ਉਹ ਡਰ ਦਾ ਮਾਹੌਲ ਤਾਂ ਪੈਦਾ ਹੋ ਹੀ ਚੁੱਕਿਆ ਨਾ। ਯੈਸ। ਅਤੇ ਖੈਰ ਜੀ, ਹੁਣ ਇਹ ਚੀਜ਼ਾਂ ਨੇ ਜਿਹਦੇ ਕਰਕੇ ਕਦੇ ਅਸੀਂ ਸੋਚੇ ਹੁਣ, ਮਤਲਬ ਅੱਜ ਤੋਂ 10 ਦਿਨ ਪਹਿਲਾਂ ਥੋੜ੍ਹਾ ਪਤਾ ਸੀ ਇਹਦਾ, ਨਾਟ ਅ ਵੀਕ ਬਿਫੋਰ, ਯੈਸ। ਇਹ ਚੱਲ ਤਾਂ ਦੇਖੋ ਸ਼ਮੀਲ ਜੀ, ਕਾਫੀ ਚਿਰ ਤੋਂ 2-3 ਹਫ਼ਤਿਆਂ ਚੱਲ ਰਹੀ ਸੀ, ਲੇਕਿਨ ਇਟ ਵਾਸ ਸਬਡਿਊਡ। ਸਲੋਲੀ ਤੁਸੀਂ ਦੇਖਣਾ, ਇੰਡੀਆ ਦਾ ਵੀ 1-2 ਟੈਂਕਰ ਸੀਗੇ ਜਿਹੜੇ ਉਹ ਇਫੈਕਟ ਹੋਏ। ਹਾਂ, ਉਹ ਇਫੈਕਟ ਕਰਨ ਦੀ ਕੋਸ਼ਿਸ਼ ਕੀਤੀ। ਉੱਥੇ ਆਇਲ ਦੀ ਸਪਲਾਈ ਜਿਹੜੀ ਹੈ ਡਿਸਟਰਪਟ ਹੁੰਦੀ ਆ। ਸੋ ਇਟ ਅਫੈਕਟਸ ਦੀ ਇੰਡੀਅਨ ਇਕੋਨਮੀ ਆਲਸੋ। ਸਿਮਿਲਰਲੀ ਤੁਸੀਂ ਹੁਣ ਅੱਜ ਸਵੇਰੇ ਟੈਸਲਾ ਦੀ ਨਿਊਜ਼ ਸੁਣ ਲਈ, ਔਰ ਕਈ ਤਾਂ ਸ਼ਿਪਿੰਗ ਕੰਪਨੀਜ਼ ਨੇ ਕਹਿਤਾ ਵੀ ਅਸੀਂ ਜਾਣਾ ਹੀ ਨਹੀਂ ਆ, ਔਰ ਜਾਂ ਅਸੀਂ ਉੱਧਰੋਂ ਜਾਣਾ ਆ, ਲੰਬੇ ਰੂਟ ਤੋਂ ਜਾਣਾ ਆ, ਇਟ ਵਿਲ ਕਾਸਟ ਮੋਰ ਐਂਡ ਇਟ ਵਿਲ ਡਿਲੇ ਆਲਸੋ। ਔਰ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਨੇ ਮੈਨੂਫੈਕਚਰਿੰਗ ਦੇ ਅੰਦਰ, ਸਪਲਾਈ ਚੇਨ ਇਜ਼ ਬੇਸਡ ਔਨ ਆਵਰਲੀ ਬੇਸਿਸ। ਬਈ 1 ਘੰਟੇ ਦੇ ਅੰਦਰ ਤੁਹਾਡਾ ਉਹ ਪਾਰਟ ਨਹੀਂ ਆਇਆ ਤਾਂ ਸਾਰੀ ਤੁਹਾਡੀ ਅੱਗੇ ਚੇਨ ਟੁੱਟ ਜਾਣੀ ਹੈ, ਪੂਰੀ ਚੇਨ ਟੁੱਟ ਜਾਏਗੀ, ਪੂਰੀ ਚੇਨ ਰੁਕ ਜਾਣੀ ਆ। ਅਤੇ ਤੁਸੀਂ 6 ਦਿਨ ਖੜ੍ਹੇ ਆ, ਅਤੇ ਉਹਦੇ ਕਰਕੇ ਤੁਹਾਨੂੰ ਇੰਪਲੋਈ ਤਨਖਾਹ ਦੇਣੀ ਪੈਣੀ ਸੀ। ਐਵਰੀਥਿੰਗ ਗੈਟਸ ਅਫੈਕਟਡ ਸਰ। ਦੁਨੀਆ 'ਚੋਂ ਚਾਰੇ ਪਾਸਿਓਂ ਤੁਸੀਂ ਦੇਖਦੇ ਖਬਰਾਂ ਅੱਛੀਆਂ ਨਹੀਂ ਆਉਂਦੀਆਂ ਅੱਜ ਕੱਲ੍ਹ। ਅਸੀਂ ਨਾ ਹਵਾ 'ਚ ਹੀ ਨੈਗੇਟਿਵਿਟੀ ਹੈ, ਮਤਲਬ ਕਿਉਂਕਿ ਲੋਕ ਪਰੇਸ਼ਾਨ ਨੇ। ਜਦੋਂ ਇੰਨੇ ਲੋਕ ਪਰੇਸ਼ਾਨ ਹੋਣ ਆਪਣੇ ਫਾਈਨਾਂਸਿਸ ਨੂੰ ਲੈ ਕੇ, ਆਪਣੀਆਂ ਜੋਬਸ ਨੂੰ ਲੈ ਕੇ, ਆਪਣੀਆਂ ਪੇਮੈਂਟਸ ਨੂੰ ਲੈ ਕੇ, ਅਤੇ ਉਹ ਇੱਕ ਹਵਾ 'ਚ ਵੀ ਉਹਦਾ ਅਸਰ ਹੁੰਦਾ। ਅਨਸਰਟਨਟੀ ਹੈ ਸਰ। ਪੈਂਡੈਮਿਕ ਨੇ ਨਾ ਕਾਫੀ ਹੱਦ ਤੱਕ ਦੁਨੀਆ ਨੂੰ ਹਾਲਾਤ ਆ ਜੇ, ਕਿਉਂਕਿ ਪੈਂਡੈਮਿਕ ਦੇਖੋ 100 ਸਾਲ ਬਾਅਦ ਆਇਆ ਆ, ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਗਵਰਨਮੈਂਟਸ ਨੇ ਇਹਨੂੰ ਟੈਕਲ ਕੀਤਾ ਆ। ਉਹ ਜਿਹੜਾ ਕੈਸ਼ ਤੁਸੀਂ ਪ੍ਰਿੰਟ ਕਰਕੇ ਮਾਰਕੀਟ ਸੁੱਟਿਆ ਆ, ਉਹਦੇ ਨਾਲ ਸੰਭਾਵਤ ਹੈਗਾ ਸੀ ਬਈ ਇਹ ਇਨਫਲੇਸ਼ਨ ਆਉਣੀ ਆ। ਇਨਫਲੇਸ਼ਨ ਦਾ ਤਾਂ ਆਉਣੀ ਸੀਗੀ, ਲੇਕਿਨ ਇਸ ਹੱਦ ਤੱਕ ਇਨਫਲੇਸ਼ਨ ਆਏਗੀ, ਇੰਨੀ ਲੰਬੀ ਚੱਲੇਗੀ। ਪਲੱਸ ਫਿਰ ਯੂਕਰੇਨ ਵਾਰ, ਫਿਰ ਆ ਤੁਹਾਡੀ ਹੁਣ ਹਮਾਸ ਐਂਡ ਇਜ਼ਰਾਈਲ ਵਾਰ, ਐਂਡ ਨਾ ਹੁਣ ਰੈੱਡ ਸੀ ਦੀ ਗੱਲ ਕਰ ਰਹੇ ਹਾਂ। ਸੋ ਦੀਜ਼ ਆਲ ਥਿੰਗਸ ਕੌਨਸਟੀਟਿਊਟ ਦੈਟ ਦੇਅਰ ਇਜ਼ ਅ ਲੋਟ ਆਫ ਅਨਸਰਟਨਟੀ ਦੇਅਰ। ਉੱਤੋਂ ਹੁਣ ਪ੍ਰੋਪਰਟੀ ਟੈਕਸ ਵੱਧ ਰਹੇ ਨੇ ਸ਼ਹਿਰਾਂ ਦੇ, ਉਸ ਤੋਂ ਲੋਕ ਪਰੇਸ਼ਾਨ ਨੇ। ਅੱਜ ਹੀ ਮੈਂ ਮੈਸੇਜ ਦੇਖ ਰਿਹਾ ਕਈ ਕਿ ਸਾਡੇ ਜਿਹੜੇ ਹੁਣ ਨਵੇਂ ਪੇ ਚੈੱਕ ਆਏ ਆ ਉਹਨਾਂ 'ਚ ਡਿਡਕਸ਼ਨ ਵੱਧ ਗਈਆਂ। ਕਹਿੰਦੇ ਅਸੀਂ ਪਹਿਲਾਂ ਹੀ ਤੰਗ ਸੀ ਹੋਰ। ਉਹ ਡਿਡਕਸ਼ਨਸ ਮੈਂ ਪਿਛਲੇ ਵੀਕ ਤੁਹਾਨੂੰ ਦੱਸਿਆ ਸੀ ਕਿ CPP ਦੀ ਪ੍ਰੀਮੀਅਮ ਵਧੀ ਹੈ ਜੀ। CPP ਹੈਜ਼ ਗੋਨ ਅਪ ਬਾਈ ਆਈ ਥਿੰਕ 6 or 8%, ਕਿ 68,000 'ਤੇ ਵੀ ਤੁਸੀਂ ਹੁਣ ਜਿਹੜੀ ਹੈ CPP ਦੇਣੀ ਹੈ, ਬਲਕਿ 73,000 ਤੱਕ ਦੇਣੀ ਆ। ਅਤੇ ਕਰੀਬ ਤੁਹਾਡੀ $400 ਤੋਂ ਲੈ ਕੇ $500 ਸਾਲਾਨਾ ਐਜ਼ ਏ ਇੰਪਲੋਈ ਪ੍ਰੀਮੀਅਮ ਵਧੀ ਆ। ਅਤੇ ਜੇ 40-50 ਡਾਲਰ ਤੁਹਾਡੇ ਮੰਥਲੀ ਬਣ ਜਾਂਦੇ ਆ, ਜੇ ਤੁਸੀਂ ਸੈਲਫ ਇੰਪਲੋਇਡ ਤਾਂ ਡਬਲ ਹੈ ਤੁਹਾਡੀ। ਪਲੱਸ EI ਦੀ ਪ੍ਰੀਮੀਅਮ ਤੁਹਾਡੀ ਵਧੀ ਹੈ ਜੀ। ਇਹ ਦੋਨੋਂ ਚੀਜ਼ਾਂ ਵਧੀਆਂ। ਇਨਕਮ ਟੈਕਸ ਵੀ ਵੱਧਦਾ ਹੈ ਸਰ ਹਰ ਸਾਲ। ਸੋ ਚਲੋ ਚਾਰੇ ਪਾਸਿਓਂ ਮਤਲਬ ਇਹ ਹੈ, ਕਈ ਵਾਰ ਹੁਣ ਇਹ ਲੱਭਣਾ ਪੈਂਦਾ ਵੀ ਪੋਜ਼ੀਟਿਵ ਗੱਲਾਂ ਕਿੱਥੋਂ ਕਰੀਏ। ਨਹੀਂ, ਪੋਜ਼ੀਟਿਵ ਐਸੀ ਕੋਈ ਗੱਲ ਨਹੀਂ। ਵੀ ਲਿਵ ਇਨ ਵਨ ਆਫ ਦ ਬੈਸਟ ਕੰਟਰੀ, ਵੀ ਲਿਵ ਇਨ ਵਨ ਆਫ ਦ ਸੇਫ ਕੰਟਰੀ, ਸਿਕਿਉਰਡ ਕੰਟਰੀ। ਓਪਰਚੁਨਿਟੀਜ਼ ਇੱਥੇ ਠੀਕ ਹੈ ਹੁਣ ਘੱਟ ਗਈਆਂ ਨੇ, ਪਹਿਲਾਂ ਜ਼ਿਆਦਾ ਓਪਰਚੁਨਿਟੀਜ਼ ਹੁੰਦੀਆਂ ਸੀਗੀਆਂ, ਘੱਟ ਗਈਆਂ ਨੇ। ਵੀ ਆਰ ਗੋਇੰਗ ਥਰੂ ਅ ਚੈਲੰਜਿੰਗ ਟਾਈਮ। ਦੇਖੋ ਇਹ ਟਾਈਮ ਵੀ ਮਾੜਾ ਜ਼ਿਆਦਾਚਰ ਨਹੀਂ ਰਹਿਣਾ। ਔਰ ਇਹ ਵੀ ਦੇਖੋ ਨਾ ਕਿ ਇਹਦੇ 'ਚ ਆਪਣੇ ਆਪ ਨੂੰ ਜੇ ਥੋੜ੍ਹਾ ਜਿਹਾ ਮੈਂਟਲੀ ਸਟੇਬਲ ਰੱਖਿਆ ਜਾਏ, ਯੈਸ ਅਤੇ ਇਹਦੇ 'ਚੋਂ ਵੀ ਨਿਕਲਿਆ ਜਾਏਗਾ। ਸਭ ਤੋਂ ਵੱਡੀ ਗੱਲ ਸਰ, 18 ਤਰੀਕ ਨੂੰ ਹੁਣ ਜਿਹੜਾ ਹੈ ਸੀਬਾ ਦਾ ਲੋਨ ਵਾਪਸ ਕਰਨਾ, ਇਹਦੇ ਵੀ ਲਈ ਮੈਨੂੰ ਬੜੀਆਂ ਕਾਲਸ ਆਉਂਦੀਆਂ ਕਿ ਬਹੁਤ ਸਾਰੇ ਵਿਚਾਰੇ ਜਿਹੜੇ ਬਿਜ਼ਨਸਿਸ ਨੇ, ਛੋਟੇ ਬਿਜ਼ਨਸਮੈਨ ਨੇ, ਐਂਟਰਪ੍ਰੇਨਿਓਰਸ ਨੇ, ਜਿਨ੍ਹਾਂ ਨੇ ਸੀਬਾ ਦਾ ਲੋਨ ਲਿਆ ਹੋਇਆ ਸੀ 60,000 ਦਾ, ਉਹ 40,000 ਮੋੜਨਾ ਆ। ਅਤੇ ਨੈਕਸਟ ਫਰਾਈਡੇ, ਆਈ ਥਿੰਕ 11 ਤਰੀਕ ਹੈ ਅੱਜ, ਹਾਂ, ਅਤੇ ਨੈਕਸਟ ਫਰਾਈਡੇ ਸੋਰੀ ਅੱਜ 12 ਆ। ਸੋ ਨੈਕਸਟ ਥਰਸਡੇ 18th ਇਜ਼ ਦ ਲਾਸਟ ਡੇ ਟੂ ਪੇ ਆਫ ਦਾ ਸੀਬਾ ਲੋਨ। ਇਹਦੇ 'ਚ ਵੀ ਲੋਕ ਜਿਹੜੇ ਆ ਕਾਫੀ ਇਹਦੀ ਵੀ ਕਾਫੀ ਟੈਨਸ਼ਨ ਦਿੱਤੀ ਹੋਈ ਹੈ। ਬਟ ਐਜ਼ ਅ ਸੈਡ ਟੂ ਯੂ ਕਿ ਫਸਟ ਹਾਫ ਵਿਲ ਬੀ ਟਫ,
लेकिन सेकेंड हाफ of our 2024 it will be better, or things will get smoothened out, economy will pick up, or plus interest will start going down, so ਸੁਖਾਵਾਂ ਸਿਚੁਏਸ਼ਨ ਹੋ ਜਾਏਗੀ ਸਰ। ਤੇ ਹੋਰ ਕੋਈ ਪਰਸਨਲ ਫਾਈਨੈਂਸ ਬਾਰੇ ਤੁਸੀਂ ਸਲਾਹ ਦੇਣਾ ਚਾਹੋ ਇਹਨਾਂ ਦਿਨਾਂ ਦੇ ਵਿੱਚ, ਫਿਰ ਟੈਕਸ ਸੀਜ਼ਨ ਸ਼ੁਰੂ ਹੋਣ ਵਾਲਾ? ਸ਼ਮੀਲ ਜੀ, ਆਈ ਵੁੱਡ ਸੇ ਕਿ ਤੁਸੀਂ ਜੇ ਆਪਣੀ ਟੈਕਸ ਰਿਟਰਨ ਭਰਦੇ ਹੈ, ਤੁਸੀਂ ਹਰ ਇੱਕ ਭਰਦਾ ਹੀ ਹੈ ਡੈਫੀਨੇਟਲੀ, ਪਰ ਆਪਣੇ ਅਕਾਊਂਟੈਂਟ ਨਾਲ ਪਹਿਲਾਂ ਮਿਲੋ ਤੁਸੀਂ, ਕਿਉਂਕਿ ਅਕਾਊਂਟੈਂਟਸ ਵਿਲ ਨਾਟ ਬੀ ਗਿਵ ਯੂ ਟਾਈਮ ਕਿ ਤੁਸੀਂ ਲਾਸਟ ਮੂਮੈਂਟ 'ਤੇ April 30 ਨੂੰ ਜਾਂਦੇ ਆ ਅਤੇ ਉਹਨਾਂ ਕੋਲ ਜੇ 15 ਬੰਦੇ ਬਾਹਰ ਵੇਟ ਕਰ ਰਹੇ, ਹੀ ਮੇ ਨਾਟ ਬੀ ਏਬਲ ਟੂ ਡਿਵੋਟ ਟਾਈਮ ਟੂ ਯੂ। ਸੋ ਆਈ ਵੁੱਡ ਸੇ ਐਂਡ ਆਲਸੋ ਸਿਟ ਡਾਊਨ ਵਿਦ ਅ ਫਾਈਨੈਂਸ਼ੀਅਲ ਐਡਵਾਈਜ਼ਰ, ਕਿਹੜੀਆਂ ਚੀਜ਼ਾਂ ਤੁਸੀਂ ਜਿਹੜੀਆਂ ਹੈ ਉਹ ਬੈਟਰ ਉਹਨੂੰ ਟੈਕਸ ਪਲਾਨ ਕਰ ਸਕਦੇ ਹੈ, ਕਿਉਂਕਿ ਅਕਾਊਂਟੈਂਟ ਵਿਲ ਡੂ ਯੋਰ ਟੈਕਸ ਰਿਟਰਨ ਬਟ ਹੀ ਵਿਲ ਨਾਟ ਮੈਨੇਜ ਯੋਰ ਫਾਈਨੈਂਸ਼ੀਅਲ ਪੋਰਟਫੋਲੀਓ। ਔਰ ਜੇ ਤੁਸੀਂ ਫਾਈਨੈਂਸ਼ੀਅਲ ਪੋਰਟਫੋਲੀਓ ਨੂੰ ਬੈਟਰ ਮੈਨੇਜ ਕਰਨਾ ਹੈ ਦੈਨ ਸਿਟ ਡਾਊਨ ਐਟਲੀਸਟ ਵਨਸ ਏ ਈਅਰ ਵਿਦ ਯੋਰ ਫਾਈਨੈਂਸ਼ੀਅਲ ਐਡਵਾਈਜ਼ਰ। ਔਰ ਜੇ ਤੁਸੀਂ ਕੋਈ ਸੈਕੰਡ ਓਪੀਨੀਅਨ ਲੈਣਾ ਆ, ਜਾਂ ਤੁਹਾਡੇ ਕੋਲ ਕੋਈ ਨਹੀਂ ਐਡਵਾਈਜ਼ਰ ਹੈਗਾ ਆ, ਜਾਂ ਤੁਸੀਂ ਕੋਈ ਇਸ ਬਾਰੇ ਸਲਾਹ ਲੈਣਾ ਚਾਹੁੰਦੇ ਦੈਨ ਗਿਵ ਮੀ ਅ ਕਾਲ। ਔਰ ਮੇਰਾ ਡਾਇਰੈਕਟ ਲਾਈਨ ਨੰਬਰ ਹੈ ਜੀ 416-573-4798, 416-573-4798 ਜੀ। ਥੈਂਕ ਯੂ ਸ਼ਮੀਲ ਜੀ। ਥੈਂਕ ਯੂ। ਥੈਂਕ ਯੂ।